ਵੱਡਾ ਫੜ ਲਗਾ ओ अपने रिव्यू दे भाई, कैसे है? बहुत टेस्टी है, बहुत जबरदस्त। सुखियां लकड़ा आज भी देने कि नहीं तो वो भी बना लेगा। और ताके हैं
ਰਾਤ ਨੂੰ ਆਵਾਜ਼ ਕਰਦੇ ਹੋਰ ਅੱਗ ਬੜੀ ਆ ਕੰਮ ਲੱਗਾ ਹੀ ਹੁਣ ਲੱਗਾ ਹੀ ਕਿੰਨਾ ਕੁ ਦਿਨ ਇਹੀ ਕਰਾਂਗਾ ਤੁਹਾਨੂੰ ਦੱਸੂ ਲਓ ਬਾਜੀ ਅਸਲ ਕਰੋਨੇ ਕਿੱਥੇ ਕਰ ਗਏ ਬਾਹਰ ਨਿਕਲਿਆ Thank you.
ਕਿੰਨੇ ਪੈਸੇ ਨੇ 2 ਕਿਲੋ ਦੇ ਤੇਰੇ ਬਰਾਬਰ ਦੇ ਖੋਲ ਨਹੀਂ ਇਹ ਆਲੂ ਕੋਨੇ ਸਹੀ ਹੈ ਹਲੇ ਕੱਚੇ ਇਹ ਲੜਾਈਆਂ ਬੜੀਆਂ ਲੈਂਦਾ ਓਏ ਇਹ ਲੜਾਈਆਂ ਤੇ ਬਚਾਣ ਕਰਕੇ ਕੋਈ ਵੀ ਕੰਮ ਹੈ ਭਾਈ ਅੱਲਾ ਹਾਲਾਤ ਲੋ ਰੰਗ ਲੈਂਦੀ ਹੁਣ ਛਾਪਰ ਚ ਪਵਾ ਲਈ ਉਹ ਟੋਕਰੀ ਚ ਪਾ ਉਹ ਸਾੜੀ ਦਾ ਇਹ ਸਾਡੀ ਪਾ ਦੇ ਨਾਲ ਦੇ ਮਕਾਉਣ ਹੋਣਾ राजू मैं अपनी मेहनत दे ਹਾਂ ਉਹ लो बड़ा काम लगा चल अपने रिव्यू दे भाई कैसे है ਬਹੁਤ टेस्टी है बहुत जबरदस्त लोकेशन बताएं कहाँ पे भाई बना रहे हैं दुनिया वाले में गुजरात रोड सुबह गंदा